हाँ जी, सत श्री अकाल जी, सारे की हाल चाल ने जी। वेलकम टू आवर न्यू वीडियो जी। अज आप चले हैं फिर तो लोड लैके मोन्ट्रियल, तो घरों थोड़ा लेट सी करके, क्योंकि एकदम फोन आया भी लोड आ, ता करके स्टार्टिंग तो व्लॉग नहीं बन सकिया। बस आप यार्ड को पहुँचने वाले, 5 मिनट की ड्राइव रह गई, तो उस तो बाद मिलते हैं जी। ट्रक चक के ट्रेलर चक के यार्ड चो फिर आप लोड पिक कर जाना गा, तो फिर उस तो बाद मिलते हैं जी। चलो कर देंगे गलबात। हाँ जी मित्रों, अपना उही फेवरेट टिम आ जिथे आप अपने यार्ड को ले, इतो बस 5 मिनट ट्रैफिक करके दिखाई देता, वैसे 2-3 मिनट ही लगता यार्ड नू। इतने आप चाह पीने होंने हमेशा, जो तो भी आप जाइए जा फिर आइए लोड तो, फिर ट्रक तो औखा ही होता चाह चकनी वगैरह, तो गड्डी तो वधिया अपना फेवरेट टिम आ, पर चाह कदे कदे वधिया नहीं बनाते, उदो फिर कहना पैंदा भाई दुबारे बनाओ। लो जी ट्रक कहते आप चक लिया, तो आस पास वैसे ठीक आ, शीशे थोड़े गंदे हुए पंप दे के साफ करा, तो आप चलेंगे जी लोड पिक कर, उस तो बाद तेल पवा के फिर निकलते मोन्ट्रियल नू। मिलते हैं जी इसके बाद। पहुँच गए जी आप पिकअप लोकेशन ते, अज वैसे सैटरडे आता करके इतने ट्रेलर ट्रूलर बाबा खड़े आ गए, छुट्टी तो होंगे हरे, पर अपनी पहले छुट्टी सी तो आप वीकेंड के काम कर रहे हैं। धुप हैगी जरूर, सामने वाले पास सूरज पै रहे अखा ये सी, पर ठंड बहुत ज़्यादा आ, मतलब भी टैंपरेचर माइनस होने करके ना हवा जी आ गई, जी हड भनवी जी हवा आ गई, तो उदा वधिया है सारा कुछ। चलो आप पिकअप कर लिए इतों, उस तो बाद आप मिल देंगे। तो आप जाने जी डीजल, तो ठंड बहुत आ गई, शीशे शीशे साफ करने से करके पहला वीडियो नहीं स्टार्ट की, एक टैंक च पै गया अपना, इधरला टैंक रह गया बस, बाकी नाल नाल डैफ भी पवा के थोड़ा जिहा ट्रेलर भी चैक करते रहीदा, तो वैसे सब कुछ ओके ही हैगा। बस आप इस तेल पवा के फिर निकलते हैं मोन्ट्रियल नूं, मुड़ के आप ब्रेक नहीं मारने, पर अपने को टाइम खुला, आप आराम नाल व्लॉग बनाते बनाते जावे। तो धुप हैगी, मैं पहला भी दस्सिया सीगा, पर ठंड बहुत आ, व्लॉग बनाते बनाते जावे। आप सवेरे अपनी 7 बजे डिलीवरी है, तो अपना 5-6-7 घंटे का राह होगा, तो एक क्यूबैक पता नहीं मोन्ट्रियल, मैं हजे एड्रैस नहीं पा के देखे किन्ने टाइम का, तो मोन्ट्रियल हो 6 घंटे होने, क्यूबैक होया 7 होने, वो तो 7:30 होने, आप टाइम ना पहुँच जाएंगे, मुड़ के उत्थे जाके सो जाएंगे, सवेरे उठ के करावे डिलीवरी, उस तो बाद देखते हैं कि बंद। चलो एक बार इतों तेल पवा के फिर चाह चाह के निकलते हैं, मिलते हैं जी अगे मिलते हैं। लो जी कहते चाह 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 नाल बेगल, चाह पर चक ली जी, तेल पवा लिया, सूरज रहा छिप, तो फायदा कोई नहीं भरावा, गर्मी गुरमी दे दे कोई, वो अपना ट्रक खड़ा सामने साइड से कूद बचा सी करके टुटेगा उतो। चलो कर लगे जी रब का नाम लैके सफर आप शुरू, ऑल रेडी टू गो आ जी, लॉ बुक डन हो गई, तेल हो गया, डैफ हो गई, खाना पीना हो गया, समान बाकी लोड सील पेपर वर्क सब कुछ ओके आना, आप लगे निकलन, तो इस तो बाद मारते हैं किसी ना किसी ऑन रूट से ब्रेक, तो उत्थे मिलते जी ओके। हाँ जी मित्रों, आप चल पे, अच दिन बड़ा सोहना चढ़िया सी रब की मेहर नाल, हुणे गुरु घर टप्पे आप मत्था भी टेक के हटे गए बाहरों, अंदर तो चलो जा नहीं सकते, पहले एक बाई सी बेचारे तो बैक नहीं लगती सी, थां भी भीड़ी सी, तो एक उत्तों की सूरज पै रहा सीगा शीशे जाना जिहड़े रीयर व्यू मिरर हुंदे आ, तां उहनूं देख नहीं रहा सीगा, नाले उह बाई दी आप बैक लवाती पहला, उस तों बाद चलो मैं इत्थे तेल पवा के ते चाह लैण गया सीगा, तो आंदे नूं मैनूं एक बाई टक्करिया, कहिंदा बई इत्थे यार होज नंबर आई जांदा इत्थे की भरना, उहनूं मैं दस्सिया मैं बई इत्थे करके पंप दा नंबर भरदे जिहड़े चो तेल पवाई ना, वो बई की भी हैल्प करती, आपां अज आपां दो जणे दी हैल्प करती, रब की मेहर ना वधिया इहो जिहा रोज़ दिन चढ़िया करे, किसे ना किसे की हैल्प हो जाती है, वधिया फील हुंदा आपदे आप नूं वी, नाले अगला सोचदा वी यार हाँ है ना, बाकी मैं तो इको चीज़ सोचता भी जो भी कोई ट्रक वाला बंदा हो या कोई भी होक वाला कल ही गया हरेक की हैल्प करते, एक बार पहला भी उदो मैं ब्लॉग नहीं बना, उदो एक गोरी सी गड्डी फस गई स्नो च, वह ना घरों निकली सी, तो इतना चढ़ाई जी सी, तो वो रेस जी दई है बेचारी की गड्डी फस गई, असं उदो वेले क्योंकि साढ़ा जिधर नूं असीं जाना सी सामने वालों साडा हाईवे क्लोज सीगा,
ਤਾਂ ਅਸੀਂ ਹਾਈਵੇ ਕਲੋਸ ਸੀ ਤਾਂ ਅਸੀਂ ਉੱਥੇ ਵੈਸੇ ਖੜੇ ਸੀਗੇ ਅਤੇ ਜੋ ਉਹਦੀ ਗੱਡੀ ਫਸ ਗਈ ਅਸੀਂ ਦੋ ਜਣੇ ਸੀਗੇ ਅਸੀਂ ਟਰੱਕ ਵਿਚਾਲੇ ਰੋਕ ਕੇ ਉੱਤਰ ਕੇ ਅਤੇ ਧੱਕਾ ਲਾ ਤਾ ਧੱਕਾ ਲਾ ਕੇ ਉਹਦੀ ਗੱਡੀ ਕੱਢਤੀ ਉਹਨੇ ਵੀ ਬੜਾ ਮਤਲਬ ਹੈਪੀ ਹੋਈ ਉਹ ਖੁਸ਼ ਹੋਈ ਚਲੋ ਐਦਾਂ ਵਧੀਆ ਲੱਗਦਾ ਗਾ ਐਵੇਂ ਦੇ ਦਿਨ ਆਉਂਦੇ ਰਿਹਾ ਕਰਨ ਚਲੋ ਕੋਈ ਗੱਲ ਨਹੀਂ ਮਿਲਦੇ ਹਾਂ ਅੱਗੇ ਵੈਲਕਮ ਜੀ ਸਾਹਮਣੇ ਉਹ ਉੱਥੇ ਦਿਖਦਾ ਉਹ ਉੱਥੇ ਡੋਮੀਨੋਜ਼ ਆਪਾਂ ਪਹੁੰਚ ਚੁੱਕੇ ਹਾਂ ਆਪਣੇ ਜਿਗਰੀ ਯਾਰ ਦੋਸਤ ਸੌਰਵ ਕੋਲ ਅਤੇ ਆਪਣੀ ਡਿਲੀਵਰੀ ਹੈਗੀ ਆ ਸੋਰੀ ਲਾਈਟ ਦੀ ਪ੍ਰੋਬਲਮ ਆ ਡਿਲੀਵਰੀ ਆਪਣੀ ਸਵੇਰੇ 7 ਵਜੇ ਦਾ ਆਪਣਾ 3 ਘੰਟੇ 2.5 ਘੰਟੇ ਦਾ ਰਾਹ ਰਹਿ ਗਿਆ ਫਿਰ ਮੈਂ ਆਰਾਮ ਨਾਲ ਇਹਨੂੰ ਮਿਲ ਕੇ ਚੱਲਦੇ ਹਾਂ ਇਸ ਕਰਕੇ ਫਿਰ ਮੈਂ ਸੌਰਵ ਕੋਲ ਆਇਆ ਸੀਗਾ ਨਾਲੇ ਪੀਜ਼ਾ ਪੂਜ਼ਾ ਖਾਂਦੇ ਨਾਲੇ 2 ਮਿੰਟ ਗੱਲਾਂ ਬਾਤਾਂ ਕਰਦੇ ਹਾਂ ਫਿਰ ਨਿਕਲ ਜਾਂਗੇ ਕੋਈ ਨਾ ਆਪਣੇ ਕੋਲ ਖੁੱਲ੍ਹਾ ਟਾਈਮ ਆ ਹਾਓਲਾ ਪਈ ਆਪਾਂ ਟਰੱਕ ਇੱਥੇ ਸੌਰਵ ਦਾ ਡੋਮੀਨੋਜ਼ ਹੈਗਾ ਗਾ ਕਿੰਗਸਟਨ ਠੰਡ ਹੈਗੀ ਆ ਕਾਫੀ ਪਰ ਬ੍ਰੈਂਪਟਨ ਨਾਲੋਂ ਮੈਨੂੰ ਘੱਟ ਲੱਗੀ ਕਿਉਂਕਿ ਉੱਥੇ ਨਾ ਕੰਨ ਜੇ ਵਾਲੇ ਬਣ ਰਹੀ ਸੀ ਠੰਡ ਇੱਥੇ ਫਿਰ ਵੀ ਠੀਕ ਆ ਟੋਪੀ ਆਪਾਂ ਪਰ ਫਿਰ ਵੀ ਲਈ ਵੀ ਆਪਾਂ ਠੰਡ ਨਹੀਂ ਮਾਰਨਾ ਸੇਫਟੀ ਚਲੋ ਕੋਈ ਗੱਲ ਨਹੀਂ ਖਾਂਦੇ ਹਾਂ ਪੀਜ਼ਾ ਪੂਜ਼ਾ ਉਸ ਤੋਂ ਬਾਅਦ ਮਿਲਦੇ ਹਾਂ ਜੀ ਲਓ ਜੀ ਮਿੱਤਰੋ ਸੌਰਵ ਨਾਲ ਆ ਗਏ ਆਪਾਂ ਚੱਲੇ ਹਾਂ ਡਿਲੀਵਰੀ 'ਤੇ ਇਹ ਕਹਿੰਦਾ ਨਾਲ ਇੱਕ ਡਿਲੀਵਰੀ ਲਵਾਇਆ ਮੇਰੇ ਡੋਮੀਨੋਜ਼ ਦੀ ਵੈਸੇ ਬੰਦਾ ਮੈਨੇਜਰ ਆ ਛੋਟੀ ਮੋਟੀ ਗੱਲ ਥੋੜ੍ਹੀ ਆ ਪਰ ਕਦੇ ਕਦੇ ਡਰਾਈਵਰੀ ਵੀ ਕਰਨੀ ਪੈ ਜਾਂਦੀ ਜਦੋਂ ਵਾਹਵਾ ਆਰਡਰ ਉੱਡਰ ਆ ਜਾਣ ਅਤੇ ਫਿਰ ਅਸੀਂ ਚੱਲੇ ਹਾਂ ਡਿਲੀਵਰੀ ਕਰਨ ਆਪਣਾ ਟਾਈਮ ਵਾਧੂ ਪਿਆ ਫਿਰ ਮੈਂ ਇੱਥੇ ਚਿੱਲ ਮਾਰ ਕੇ ਆਰਾਮ ਨਾਲ ਜਾਊਂਗਾ ਤਾਂ ਮੁੰਡੇ ਨਾਲ ਡਿਲੀਵਰੀ ਲਵਾਉਣ ਚੱਲਿਆ ਕਿਉਂ ਸਰ ਕੈਸਾ ਲੱਗ ਰਿਹਾ ਬੜੀ ਹਾਂਜੀ ਬਾਬੇ ਗੁੱਡ ਮਾਰਨਿੰਗ ਜੀ ਕੀ ਹਾਲ ਚਾਲ ਨੇ ਜੀ ਵੈਲਕਮ ਸਵੇਰੇ ਸਵੇਰੇ ਆਪਣੇ ਵਲੌਗ ਦੇ ਵਿੱਚ ਦੁਬਾਰੇ ਰਾਤ ਆਪਣੇ ਨਾਲ ਹੋਈ ਮਾੜੀ ਰਾਤ ਆਪਣਾ ਟਰੱਕ ਹੋ ਗਿਆ ਖਰਾਬ ਟਰੱਕ ਨਹੀਂ ਖਰਾਬ ਹੋਇਆ ਬੇਸਿਕਲੀ ਇੱਕ ਛੋਟੀ ਜਿਹੀ ਚੀਜ਼ ਖਰਾਬ ਹੋ ਗਈ ਉਹਦੇ ਕਰਕੇ ਆਪਣੇ ਟ੍ਰੇਲਰ ਦੇ ਟਾਇਰ ਹੋ ਗਏ ਜਾਮ ਅਤੇ ਫਿਰ ਆਪਾਂ ਨੂੰ ਰਾਤ ਉਹੀ ਜਗ੍ਹਾ 'ਤੇ ਰੁਕਣਾ ਪਿਆ ਰਾਤ ਦੀ ਆਪਾਂ ਟਰੱਕ 'ਚ ਵੇਟ ਕਰੀ ਜਾਂਦੀ ਸੀਗੇ ਵੈਸੇ ਆਪਾਂ ਡਿਲੀਵਰੀ ਲੋਕੇਸ਼ਨ ਕੋਲ ਪਹੁੰਚ ਗਏ ਸੀਗੇ ਅਤੇ ਪਰ ਹੁਣ ਸਵੇਰੇ ਆਪਾਂ ਸਰਵਿਸ ਕਾਲ ਕੀਤੀ ਆ ਕੋਈ ਬਾਈ ਪੰਜਾਬੀ ਮਿਲ ਗਿਆ ਆਪਾਂ ਨੂੰ ਇੱਥੇ ਵਧੀਆ ਅਤੇ ਬਾਈ ਆਉਂਦਾ ਹੀ ਹੋਣਾ ਗਾ ਉਸ ਤੋਂ ਬਾਅਦ ਬਾਈ ਠੀਕ ਕਰੂਗਾ ਟਰੱਕ ਨੂੰ ਫਿਰ ਆਪਾਂ ਕਰਾਵਾਂਗੇ ਡਿਲੀਵਰੀ ਟਰੱਕ 'ਚ ਬੈਠੇ ਸੀਗੇ ਰਾਤ ਦੇ ਸੁੱਤੇ ਸੀ ਸਵੇਰੇ ਉੱਠ ਕੇ ਸੋਚਿਆ ਚਾਹ ਪੀ ਆਈਏ ਚਾਹ ਲੈ ਲਈ ਠੰਡ ਬਹੁਤ ਆ ਇੱਥੇ ਤੁਹਾਨੂੰ ਦਿਖਾਉਣਾ ਮੈਂ ਕੀ ਖਰਾਬ ਹੋ ਗਿਆ ਅਤੇ ਉਹ ਤੋਂ ਬਾਅਦ ਮਿਲਦੇ ਹਾਂ ਟਰੱਕ 'ਚ ਜਾ ਕੇ ਠੰਡ ਬਹੁਤ ਆ ਬਾਹਰ ਖੜਿਆ ਨਹੀਂ ਆਉਂਦਾ ਰੈੱਡ ਹੈਂਡ ਗਲੈਂਡ ਅਤੇ ਬਲੂ ਹੈਂਡ ਗਲੈਂਡ ਵਾਲੀਆਂ ਸਰਵਿਸ ਲਾਈਨਾਂ ਹੁੰਦੀਆਂ ਇਹ ਟੁੱਟ ਗਈਆਂ ਇੱਦਾਂ ਨਾ ਇਕੱਲੀਆਂ ਪੈਪਾਂ ਹੀ ਰਹਿ ਗਈਆਂ ਮੂਹਰੇ ਜਿਹੜੇ ਇਹਨਾਂ ਦੇ ਪਲੱਗ ਹੁੰਦੇ ਇਹਨਾਂ ਦੇ ਵਿੱਚ ਫਸਣ ਵਾਲੇ ਉਹ ਟੁੱਟ ਕੇ ਉਹ ਉੱਥੇ ਰਾਹ 'ਚ ਹੀ ਡਿੱਗ ਪਏ ਸਰਵਿਸ ਕਾਲ ਕੀਤੀ ਸੀ ਆਪਾਂ ਬਾਈ ਆ ਗਿਆ ਜੀ ਸਾਹਮਣੇ ਲਾ ਲਈ ਉਹਨੇ ਵੈਨ ਆਪਦੀ ਅਤੇ ਇੱਥੇ ਮੋਂਟਰੀਅਲ 'ਚ ਹੈ ਬਾਈ ਖਾਲਸਾ ਟਰੱਕ ਰਿਪੇਅਰ ਇੱਦਾਂ ਕਰਕੇ ਸੀਗਾ ਚਲੋ ਮੈਂ ਕਿਹਾ ਵਧੀਆ ਗੱਲ ਆ ਕੋਈ ਪੰਜਾਬੀ ਬਾਈ ਮਿਲ ਗਿਆ ਹੈ ਨਾ ਨਹੀਂ ਤਾਂ ਇੱਥੇ ਗੋਰੇ ਫਿਰ ਪ੍ਰੋਬਲਮ ਫਰੈਂਚ ਦੀ ਨਾਲੇ ਫਿਰ ਉਹਨਾਂ ਨੂੰ ਸਾਲਿਆਂ ਨੂੰ ਸਮਝ ਨਹੀਂ ਆਉਂਦੀ ਜੱਜ ਨਾਲ ਵੀ ਕੀ ਗੱਲ ਆ ਕੀ ਨਹੀਂ ਇੱਥੇ ਵਧੀਆ ਗਾ ਅਤੇ ਬਾਈ ਕਰੂਗਾ ਕੰਮ ਸਟਾਰਟ ਕਰਦਾ ਟਰੱਕ ਰੈਡੀ ਆਪਣਾ ਰੈਡੀ ਟੂ ਗੋ ਫਿਰ ਆਪਾਂ ਕਰਾਉਂਦੇ ਹਾਂ ਡਿਲੀਵਰੀ ਅਤੇ ਬਾਈ ਨੇ ਵੇਟ ਕਰਾਈ ਕਾਫੀ ਪਰ ਚੱਲ ਦੇਰ ਆਏ ਦਰੁਸਤ ਆਏ ਵਧੀਆ ਹੁਣ ਹੁਣ ਇੱਥੋਂ ਰੈਡੀ ਕਰਦੇ ਹਾਂ ਟਰੱਕ ਅਤੇ ਫਿਰ ਤੁਰਦੇ ਹਾਂ ਠੰਡ ਬਾਹਰ ਬਹੁਤ ਸੀ ਉਤਰਨ ਨੂੰ ਜੀ ਨਹੀਂ ਕੀਤਾ ਅਤੇ ਆਪਾਂ ਟਰੱਕ ਉਦੋਂ ਠੀਕ ਕਰਾ ਰਿਹਾ ਸੀਗਾ ਜੋ ਸਰਵਿਸ ਵਾਲਾ ਬਾਈ ਆ ਗਿਆ ਸੀਗਾ ਉਹਨੇ ਉਹ ਹੈਂਡ ਗਲੈਂਡ ਜੇ ਨਵੇਂ ਪਾ ਤੇ ਉਹ ਸਹੀ ਹੋ ਗਿਆ ਵਧੀਆ ਕਰ ਗਿਆ ਬਾਈ ਆਪਣੀ ਹੈਲਪ ਅਤੇ ਉਸ ਤੋਂ ਬਾਅਦ ਆਪਾਂ ਉੱਥੋਂ 2 ਮਿੰਟਾਂ ਦੀ ਵਾਟ ਹੀ ਸੀ ਜਿੱਥੇ ਡਿਲੀਵਰੀ ਦੀ ਲੋਕੇਸ਼ਨ ਸੀ ਮਤਲਬ ਜਮੀ ਕੋਲ ਆ ਕੇ ਟਰੱਕ ਖਰਾਬ ਹੋਇਆ ਸੀਗਾ ਅਤੇ ਡਿਲੀਵਰੀ ਵਾਲੀ ਲੋਕੇਸ਼ਨ 'ਤੇ ਫਿਰ ਆਪਾਂ ਨਾਲ ਦੀ ਨਾਲ ਪਹੁੰਚ ਗਏ ਕਿਉਂਕਿ ਆਪਾਂ ਆਲਰੇਡੀ ਟਾਈਮ ਤੋਂ ਲੇਟ ਸੀਗੇ ਅਤੇ ਡਿਲੀਵਰੀ ਆਪਣੀ ਡੌਕ 'ਤੇ ਲੱਗਿਆ ਹੋਇਆ ਕਰੀ ਜਾਂਦੇ ਅਨਲੋਡ ਡੌਕ 'ਤੇ ਲੱਗਿਆ ਹੋਇਆ ਅਨਲੋਡ ਕਰੀ ਜਾਂਦੇ ਆ ਇਸ ਤੋਂ ਬਾਅਦ ਦੇਖੋ ਆਪਾਂ ਨੂੰ ਨਵੀਂ ਪਿਕਅਪ ਕਿੱਥੋਂ ਆਉਂਦੀ ਆ ਪਹਿਲਾਂ ਉਹਨਾਂ ਨੇ ਕਿਹਾ ਸੀ ਵੀ ਸ਼ਾਇਦ ਇਹਨਾਂ ਤੋਂ ਹੀ ਆਪਾਂ ਨੂੰ ਵਾਪਸੀ ਦਾ ਲੋਡ ਮਿਲ ਜਾਵੇ ਤਾਂ ਇੱਥੋਂ ਪਿਕ ਕਰਕੇ ਜਾਣਾ ਪਰ ਵਾਪਸੀ ਇਹਨਾਂ ਨੇ ਕਿਹਾ ਵੀ ਸਾਡੇ ਕੋਲ ਵਾਪਸੀ ਦਾ ਲੋਡ ਹੈ ਨਹੀਂਗਾ ਹੁਣ ਆਪਾਂ ਨੂੰ ਸ਼ਾਇਦ ਕਿਤੋਂ ਹੋਰ ਜਗ੍ਹਾ ਤੋਂ ਪਿਕ ਕਰਨਾ ਪਵੇ ਦੇਖਦੇ ਹਾਂ ਆਪਾਂ ਕੀਤੀ ਵੀ ਕਾਲ ਡਿਸਪੈਚ ਨੂੰ ਆਪਾਂ ਨੂੰ ਕਿਵੇਂ ਕਹਿੰਦੇ ਹੈਗੇ ਅਤੇ ਉਸ ਤੋਂ ਬਾਅਦ ਆਪਾਂ ਮਿਲਦੇ ਹਾਂ ਅੱਗੇ ਕੀ ਬਣਦਾ ਦੇਖਦੇ ਹਾਂ ਰਾਤ ਜੇ ਆਪਣਾ ਟਰੱਕ ਨਾ ਖਰਾਬ ਹੁੰਦਾ ਟਾਈਮ ਨਹੀਂ ਖਰਾਬ ਹੋਣਾ ਸੀ ਟਾਈਮ ਕਾਫੀ ਖਰਾਬ ਹੋ ਗਿਆ 5-6 ਘੰਟੇ ਖਰਾਬ ਹੋ ਗਏ ਚਲੋ ਕੋਈ ਨਾ ਚਲਦਾ ਹੈ ਇਹਨਾਂ ਦਾ ਯਾਰ ਯਾਰਡ ਬੜਾ ਭੀੜਾ ਆਹ ਹੁਣ ਪੂਰਾ ਟਰੱਕ ਲਾਤਾ ਆ ਇਹਨੇ ਤਾਂ ਟੇਢੇ ਹੀ ਲਾ ਰੱਖਿਆ ਤਾਂ ਖਰਾਬ ਹੋ ਗਏ ਸੀਗੇ ਟ੍ਰੇਲਰ ਹੈ ਨਾ ਅਤੇ ਆਪਾਂ ਹੁਣ ਪੂਰਾ ਟਰੱਕ ਕਢਾਇਆ ਹੋਇਆ ਨਾ ਸਿੱਧਾ ਜਮਾਂ ਅਤੇ ਮੂਹਰੇ ਥਾਂ ਦੇਖੋ ਕਿੰਨੀ ਕਾ ਬਸ ਇੱਕ ਗੱਡੀ ਟੱਪਣ ਜੋਗੀ ਥਾਂ ਆ ਗਈ ਉਹ ਸਾਹਮਣੇ ਸਨੋਹ ਸਨੂਹ 'ਤੇ ਚੜ੍ਹਾ ਚੜੂ ਕੇ ਕਰਨਾ ਪਿਆ ਬੜੀ ਮਤਲਬ ਬੜਾ ਬੇਕਾਰ ਯਾਰਡ ਆ ਹਾਂਜੀ ਮਿੱਤਰੋ ਡਿਲੀਵਰੀ ਆਪਣੀ ਡਨ ਹੋ ਗਈ ਜੀ
ਉਹ ਬਾਈ ਦੇ ਟ੍ਰੇਲਰ ਦੇ ਟਾਇਰ ਜਾਮ ਹੋ ਗਏ ਉਹ ਜ਼ੋਰ ਲਾਈ ਜਾਂਦਾ ਸੀਗਾ ਰੇਸ ਦੇ ਜਾਂਦਾ ਸੀਗਾ ਮੈਂ ਉਹਨੂੰ ਉਤਰ ਕੇ ਦੱਸ ਕੇ ਮੈਂ ਕਿਹਾ ਭਰਾਵਾ ਟਾਇਰ ਜਾਮ ਹੋ ਗਏ ਵੈਸੇ ਉਹਨੇ ਹੁਣੇ ਠੀਕ ਕਰਾਏ ਸੀਗੇ ਪਰ ਫਿਰ ਵੀ ਆਈ ਡੋਂਟ ਨੋ ਵਾਈ ਜਾਮ ਹੋ ਗਏ ਹੁਣ ਵੀ ਟਰਾਈ ਕਰ ਰਿਹਾ ਉਹ ਦੇਖੋ ਮੂਵ ਨਹੀਂ ਹੁੰਦਾ ਉਹ ਰੇਸ ਦੇ ਰਿਹਾ ਬ੍ਰੇਕ ਲਾ ਰਿਹਾ ਪਰ ਉਹ ਟਾਇਰ ਆਪਣਾ ਟ੍ਰੇਲਰ ਹੋ ਗਿਆ ਖਾਲੀ ਡਿਲੀਵਰੀ ਡਨ ਹੋ ਗਈ ਆਪਾਂ ਡੋਰ ਕਲੋਜ਼ ਕਰ ਲਈਏ ਤੇ ਫਿਰ ਦੇਖਦੇ ਹਾਂ ਅੱਗੇ ਕੀ ਬਣਦਾ ਮਿਲਦੇ ਹਾਂ ਜੀ ਅੱਗੇ ਸਰ ਇਹ ਹੁਣ ਆਪਾਂ ਨੂੰ ਵੇਟ ਪਈ ਹੋਈ ਆ ਆਪਾਂ ਨੂੰ ਨੈਕਸਟ ਪਿਕਅਪ ਦੇਖਦੇ ਹਾਂ ਕਦੋਂ ਕਹੂਗੀ ਤੇ ਕਹਿੰਦੇ ਆ ਲੋਡ ਲੱਭੀ ਜਾਂਦੇ ਜਦੋਂ ਲੋਡ ਦੀ ਪਿਕਅਪ ਆ ਗਈ ਫਿਰ ਆਪਾਂ ਉਹ ਪਿਕ ਕਰ ਲਾਂਗੇ ਉਹਨਾਂ ਟਾਈਮ ਆਪਾਂ ਫਿਰ ਇੱਥੇ ਟਰੱਕ ਸਟਾਪ 'ਤੇ ਰੁਕੇ ਸੀ ਇੱਥੇ ਆਪਾਂ ਖਾਣੇ ਪੀਣੇ ਆ ਢਿੱਡ ਭਰਦੇ ਹਾਂ ਰੈਸਟ ਕਰਦੇ ਹਾਂ ਉਸ ਤੋਂ ਬਾਅਦ ਦੇਖਦੇ ਕਿ ਕੀ ਬਣਦਾ ਨਾਲ ਨਾਲ ਰੱਖਦੇ ਤੁਹਾਨੂੰ ਮਿਲਦੇ ਹਾਂ ਅਗਲੀ ਕਲਿੱਪ 'ਚ ਆਪਾਂ ਖਾਣ ਲੱਗੇ ਹਾਂ ਸਭ ਨਾਲ ਪੀਣੇ ਆਈਸ ਕੌਫੀ ਆਪਾਂ ਨੂੰ ਲੱਗੀ ਸੀ ਭੁੱਖ ਲੋਡ ਆਪਾਂ ਪਿੱਛੇ ਵਾਲਾ ਡਿਲੀਵਰ ਕਰਤਾ ਸੀਗਾ ਆ ਮੈਂ ਜਾ ਰਿਹਾ ਸੀਗਾ ਤੁਸੀਂ ਬਾਈ ਦਾ ਲੋਡ ਚੈੱਕ ਕਰੋ ਮਗਰ ਉਹ ਇਕੱਲੇ ਟਾਇਰਾਂ 'ਤੇ ਆ ਮੂਹਰੋਂ ਪਈ ਜਾਂਦੀ ਆ ਜੀ ਧੁੱਪ ਮੂਹਰੇ ਆਪਾਂ ਥੱਲੇ ਕਰ ਰੱਖਿਆ ਸਨਸ਼ੇਡ ਦਾ ਸੜਕਾਂ 'ਤੇ ਸੋਲਟ ਪਾਇਆ ਹੋਇਆ ਕੱਲ੍ਹ ਸਨੋਅ ਬਹੁਤ ਪਈ ਸੀ ਸੋਲਟ ਉੱਡ ਉੱਡ ਕੇ ਪਈ ਜਾਂਦਾ ਸ਼ੀਸ਼ਿਆਂ 'ਤੇ ਇਹਨੂੰ ਕਿੰਨੇ ਵਾਰੀ ਸਾਫ਼ ਕਰ ਲਓ ਇਹਨੇ ਉਹੋ ਜਿਹਾ ਹੋ ਜਾਣਾ ਫਿਰ ਵਾਸ਼ਰ ਫਲੂਡ ਆਪਾਂ ਐਮਰਜੈਂਸੀ ਲਈ ਸਾਂਭ ਲਿਆ ਵੀ ਕਈ ਵਾਰੀ ਜਮੇ ਹੀ ਗੱਚ ਵੱਜ ਜਾਂਦਾ ਉਦੋਂ ਆਪਾਂ ਵਾਸ਼ਰ ਫਲੂਡ ਮਾਰ ਕੇ ਸਾਫ਼ ਕਰ ਲਾਂਗੇ ਨਹੀਂ ਤਾਂ ਫਿਰ ਇੰਨੇ 'ਚ ਆਪਾਂ ਨੂੰ ਵਧੀਆ ਦਿਖੀ ਜਾਂਦਾ ਕੈਮਰੇ ਜ਼ਿਆਦਾ ਲੱਗਦਾ ਅਸਲੀ 'ਚ ਨਹੀਂ ਉਨਾ ਲੱਗਦਾ ਕਿਉਂਕਿ ਇੰਨੀ ਕੁ ਥਾਂ 'ਚ ਆਪਾਂ ਦੇਖ ਲਈਦਾ ਆਰਾਮ ਨਾਲ ਤੁਸੀਂ ਆਉਂਦਾ ਜਾਈ ਜਾਂਦੇ ਆਪਾਂ ਕਿੰਗਸਟਨ ਟੱਪ ਗਏ ਰਹਿ ਗਏ ਆਪਣਾ 3 ਘੰਟਿਆਂ ਦਾ ਰਸਤਾ ਬਰੈਂਪਟਨ ਦਾ ਟ੍ਰੇਲਰ ਆਪਣਾ ਖਾਲੀ ਹੈਗਾ ਜਾ ਕੇ ਬਸ ਖੜਾਉਣਾ ਹੀ ਆ ਯਾਰਡ 'ਚ ਉਹ ਤੋਂ ਬਾਅਦ ਜਾਵਾਂਗੇ ਨਹਾ ਧੋ ਕੇ ਗੁਰੂ ਘਰ ਮੱਥਾ ਟੇਕ ਕੇ ਆਵਾਂਗੇ ਲਾਸਟ ਨਾਈਟ ਕਹਿੰਦੇ ਆ ਵੀ ਇੱਥੇ ਸਨੋਅ ਬਹੁਤ ਪਈ ਆ ਸਨੋਅ ਪੈਣ ਕਰਕੇ ਲਾਸਟ ਨਾਈਟ ਇੱਥੇ 4 ਟਰੱਕ ਜੈਕ ਨਾਈਫ ਹੋ ਜਾਗੇ ਅਤੇ ਉੱਪਰੋਂ ਦੀ 1-2 ਗੱਡੀਆਂ ਦਾ ਵੀ ਕੰਮ ਹੋਇਆ ਤਿਲਕ ਕੇ ਵਿਚਾਲੇ ਮਤਲਬ ਥਾਂ ਜੀ ਆ ਗਈ ਵੀ ਡਿਵਾਈਡਰ ਲਾ ਲਓ ਵੱਡਾ ਸਾਰਾ ਡਿਵਾਈਡਰ ਉਹਦੇ 'ਚ ਵੜ ਗਈਆਂ ਅਤੇ 2 ਤਾਂ ਮੈਂ ਆਲਰੇਡੀ ਦੇਖ ਲਏ ਅਤੇ ਬਾਕੀ ਚੱਕ ਚੁੱਕ ਦਿੰਦੇ ਆ ਕਿਉਂਕਿ ਸੜਕ ਬਲੌਕ ਹੋ ਜਾਂਦੀ ਹੈ ਨਾ ਅਤੇ ਇਸ ਕਰਕੇ ਮੈਂ ਰਾਤ ਫਿਰ ਥੋੜ੍ਹੀ ਹੌਲੀ ਕੀਤੀ ਤੁਰਨ ਦੀ ਲੇਟ ਤੁਰਿਆ ਤਾਂ ਕਿ ਸਵੇਰ ਨੂੰ ਧੁੱਪ ਵੀ ਨਿਕਲੀ ਵੀ ਆ ਸਨੋਅ ਵੀ ਪਿਘਲ ਜੂ ਮਾੜੀ ਮੋਟੀ ਬਾਕੀ ਸੋਲਟ ਸੁਲਟ ਪਾ ਕੇ ਚੱਕ ਦਿੰਦੇ ਆ ਅੱਧੀ ਰਾਤ ਨੂੰ ਜੇ ਸਨੋਅ ਪੈਣ ਲੱਗ ਜਾਏ ਫਿਰ ਹੱਲ ਨਹੀਂ ਕਰਦੇ ਆ ਫਿਰ ਹੱਲੇ ਕਰਦੇ ਅਗਲੇ ਦਿਨ ਸਵੇਰੇ 10-11 ਵਜੇ ਤਾਂ ਹੁਣ ਵਧੀਆ 3-4 ਵੱਜਣ ਵਾਲੇ ਆ ਇਸ ਟਾਈਮ ਨੂੰ ਵਧੀਆ ਚੱਕ ਦੇਣਗੇ ਆਰਾਮ ਨਾਲ ਹਨ ਸੜਕਾਂ ਸਾਫ਼ ਤਾਂ ਆਪਾਂ ਨੂੰ ਜਾਣ ਆਉਣ 'ਚ ਦਿੱਕਤ ਨਹੀਂ ਆਊਗੀ ਕੱਲ੍ਹ ਉੱਥੇ ਆਇਆ ਨਹੀਂ ਜਦ ਲੇਟ ਤੁਰ ਪਓ ਲੇਟ ਤੁਰ ਕੇ ਤੁਸੀਂ 100 'ਤੇ ਆਈ ਜਾਓਗੇ ਜੇ ਤੁਸੀਂ ਛੇਤੀ ਤੁਰ ਪਓਗੇ ਸਨੋਅ ਪਈ ਹੋਈ ਆ ਫਿਰ ਤੁਹਾਨੂੰ 50-60 'ਤੇ ਆਉਣਾ ਪੈਣਾ ਗੱਲ ਉੱਥੇ ਹੀ ਆ ਜਾਂਦੀ ਆ ਬਸ ਇੱਕ ਆਪਦੇ ਮਨ ਨੂੰ ਹੌਸਲਾ ਆਉਂਦਾ ਵੀ ਹਾਂ ਆਪਾਂ ਛੇਤੀ ਤੁਰ ਪਏ ਮੂਹਰੇ ਕੋਈ ਵਾਹਵਾ ਤਕੜਾ ਕਾਂਡ ਕੁੰਡ ਹੋਇਆ ਲੱਗਦਾ ਤੂੰ ਆ ਤਾਂ ਆ ਜਾ ਵਾਹਵਾ ਨਿਕਲੀ ਆ ਸੀਗਾ ਪਿੱਛੇ ਵੀ ਟਰੱਕਾਂ ਦੀ ਲਾਈਨਾਂ ਫਲੈਸ਼ਰ ਲੈ ਖੜੇ ਆ ਸਾਰੇ ਆਪਣੇ ਮੂਹਰੇ ਵੀ ਟਰੱਕ ਜਾਮ ਲੱਗ ਗਿਆ ਇੱਥੇ ਦੇਖੋ ਹੁਣ ਕੀ ਬਣਦਾ ਕਿਆ ਹੋਇਆ ਹੈ ਦੇਖਦੇ ਹਾਂ ਅੱਗੇ ਜਾ ਕੇ ਲੱਗ ਗਿਆ ਬੋਰ ਨਾ ਸਟੀਪ ਟੀ ਮੀਡੀਅਮ ਟ੍ਰਿਪਲ ਟ੍ਰਿਪਲ ਕੈਨ ਆਈ ਗੈਟ 1 ਮੀਡੀਅਮ ਸਟੀਪ ਟੀ ਟ੍ਰਿਪਲ ਟ੍ਰਿਪਲ ਐਂਡ 1 ਮੀਡੀਅਮ ਗਲਾਸ ਆਫ ਵਾਟਰ ਪਲੀਜ਼ ਦੈਟਸ ਇਟ ਤੂੰ ਨਹੀਂ ਪੀਣੀ ਹੈ ਕਿਉਂ ਹੈਲੋ ਬ੍ਰੋਸ ਆਪਣੇ ਨਾਲ ਰਾਜਨ ਘਰੇ ਆ ਗਏ ਸੀਗੇ ਆਪਾਂ ਅਤੇ ਉਦੋਂ ਜਿਹੜਾ ਆਪਾਂ ਕਲਿੱਪ ਪਾਇਆ ਸੀਗਾ ਹਾਈਵੇ ਬੰਦ ਦਾ ਉਹ ਹਾਈਵੇ ਤਾਂ ਬੰਦ ਸੀ ਉੱਥੇ ਇੱਕ ਟਰੱਕ ਸੀਗਾ ਉਹਨੂੰ ਅੱਗ ਲੱਗ ਗਈ ਸੀਗੀ ਅਤੇ ਉਹ ਤਾਂ ਕਰਕੇ ਫਿਰ ਪਹਿਲਾਂ ਫਾਇਰ ਫਾਈਟਰ ਜੇ ਆਏ ਉਹਨਾਂ ਨੇ ਅੱਗ ਬੁਝਾਈ ਫਿਰ ਕਾਫੀ ਟਾਈਮ ਲੱਗ ਗਿਆ ਐਂਬੂਲੈਂਸ ਆਈ ਡਰਾਈਵਰ ਨੂੰ ਲੈ ਕੇ ਗਏ ਸਾਰਾ ਕੁਛ ਕਰ ਕਰਾ ਕੇ 1.5 ਘੰਟੇ ਨੂੰ ਹਾਈਵੇ ਬੰਦ ਰਿਹਾ ਫਿਰ ਹੌਲੀ ਹੌਲੀ ਕਰਕੇ ਟ੍ਰੈਫਿਕ ਤੁਰੀ ਫਿਰ ਹਾਈਵੇ ਖੁੱਲ੍ਹਿਆ ਉਹ ਤੋਂ ਬਾਅਦ ਆਪਾਂ ਆਏ ਆਪਾਂ ਨੂੰ ਆਉਂਦੇ ਨੂੰ ਹੋ ਗਿਆ ਸੀ ਹਨੇਰਾ ਅਤੇ ਫਿਰ ਆਪਾਂ ਲੇਟ ਹੋ ਗਏ ਇਸ ਕਰਕੇ ਆਪਾਂ ਪਹਿਲਾਂ ਗੁਰੂ ਘਰ ਜਾਵੜੇ ਸੀਗੇ ਬਾਅਦ 'ਚੋਂ ਘਰ ਆ ਕੇ ਨਹਾਤੇ ਆਂਗੇ ਨਹੀਂ ਤਾਂ ਐਂ ਸੀ ਚੱਲ ਉਹ ਵੀ ਵਿੱਚ ਵਲੌਗ ਬਣਾ ਆਉਂਦੇ ਪਰ ਉਹ ਫਿਰ ਥੱਕੇ ਥੁੱਕੇ ਸੀ ਬਣਾਇਆ ਨਹੀਂ ਹੁਣ ਆਪਾਂ ਨਹਾ ਧੋ ਲਏ ਸਟੀਪ ਟੀ ਲੈਣ ਗਏ ਸੀਗੇ ਅਤੇ ਚਾਹ ਪੀ ਲਈਏ ਮੈਂ ਕਿਹਾ ਚਾਹ ਪੀ ਕੇ ਅਤੇ ਹੁਣ ਆਪਾਂ ਸੌਣ ਲੱਗੇ ਆਂਗੇ ਵਲੌਗ ਦਾ ਐਂਡ ਕਰਦੇ ਹਾਂ ਐਡਿਟ ਕਰਕੇ ਵਲੌਗ ਨੂੰ ਅਪਲੋਡ ਕਰਕੇ ਉਸ ਤੋਂ ਬਾਅਦ ਸੌਂਦੇ ਆਂਗੇ ਅਤੇ ਮਿਲਦੇ ਹਾਂ ਜੀ ਫਿਰ ਅਗਲੇ ਵਲੌਗ ਦੇ ਵਿੱਚ ਚੰਗਾ ਫਿਰ ਅਗਲੀ ਵਾਰੀ